ਅਸੀਂ 2 ਜਾਨਵਰਾਂ ਤੋਂ ਕੰਮ ਸ਼ੁਰੂ ਕੀਤਾ ਸੀ ਅਤੇ ਹੁਣ ਕੋਈ ਸਾਡੇ ਕੋਲ 35 ਜਾਨਵਰ ਮਾਸ਼ਾਅੱਲਾ ਛੋਟੇ। ਉਸ ਤੋਂ ਇਲਾਵਾ ਅਸੀਂ ਗਰਮੀਆਂ 'ਚ ਤੇਲ ਦਿੰਦੇ ਹਾਂ। ਠੀਕ ਹੈ, ਤੇਲ ਕਿਹੜਾ? ਸਰ੍ਹੋਂ ਦਾ। ਅੱਛਾ, ਅਤੇ ਗਰਮੀ ਸਰਦੀਆਂ 'ਚ ਘਿਓ ਦਿੰਦੇ ਹਾਂ। ਠੀਕ ਹੈ, ਮੱਝਾਂ ਦਾ ਸਹੀ ਹੋ ਗਿਆ। ਕਣਕ ਤੋਂ ਬਾਅਦ ਤਾਂ ਕੋਈ ਵੰਡਾ ਵੀ, ਬਿਲਕੁਲ ਸਹੀ ਕਹਿ ਰਹੇ ਹੋ। ਲੇਕਿਨ ਆਸਟ੍ਰੇਲੀਅਨ ਵੰਡੇ 'ਚ ਇੱਕ ਫਾਇਦਾ ਸਾਨੂੰ ਆਇਆ, ਲੋਕਾਂ ਦਾ ਨਹੀਂ ਪਤਾ ਜੀ, ਕਿ ਸਾਡੀ ਕੋਈ ਮੱਝ ਵੀ ਸੂਣ ਤੋਂ ਬਾਅਦ 1 ਮਹੀਨੇ ਦੇ ਅੰਦਰ ਅੰਦਰ ਐਸੀ ਨਹੀਂ ਕਿ ਜਿਹੜੀ ਅਗਲੇ ਦੁੱਧ ਨਾ ਹੋ ਗਈ। ਬੜੀ ਜ਼ਬਰਦਸਤ ਗੱਲ ਕੀਤੀ ਤੁਸੀਂ। ਥੂਮ ਜੀ ਅਤੇ ਮੱਖਣ, ਕਾਲੀ ਮਿਰਚ, ਅਗਰ ਥੂਮ ਅਤੇ ਮੱਖਣ ਨਾਲ ਨਹੀਂ ਸਹੀ ਹੋ ਰਿਹਾ ਜੀ, ਕਾਲੀ ਮਿਰਚ, ਕਾਲਾ ਜੀਰਾ, ਠੀਕ ਹੈ, ਅਤੇ ਪੱਕਾ ਘਿਓ, ਘਿਓ ਡਾਲਡਾ ਹੈ ਨਾ, ਦੇਸੀ ਘਿਓ ਤਾਏ ਆ, ਘਿਓ ਮੱਖਣ ਨਹੀਂ ਤਾਏ, ਠੀਕ ਹੈ, ਇਹ ਰਲਾ ਕੇ ਪਾ ਪਾ 3 ਚੀਜ਼ਾਂ ਰਲਾ ਕੇ ਉਹਦੀਆਂ 3 ਖੁਰਾਕਾਂ ਕਰ ਲੈਂਦੇ ਹਾਂ। ਠੀਕ ਹੈ, 3 ਦਿਨ ਦਿੰਦੇ ਹਾਂ, ਇਨਸ਼ਾਅੱਲਾ ਠੀਕ ਹੋ ਜਾਊ। ਅਸਲਾਮੁਅਲੈਕੁਮ। ਵਾਲੇਕੁਮ ਅਸਲਾਮ ਜੀ। ਬਜ਼ੁਰਗ ਕੀ ਹਾਲ ਹੈ ਤੁਹਾਡਾ? ਅੱਲਾ ਦਾ ਕਰਮ, ਠੀਕ ਠਾਕ, ਦੁਆਈ ਨੇ ਤੁਹਾਡੀਆਂ ਜੀ। ਮਾਸ਼ਾਅੱਲਾ, ਆਪਦਾ ਕੀ ਨਾਂ ਹੈ? ਜ਼ੁਲਫਕਾਰ ਅਲੀ। ਸਰ, ਆਪਦਾ ਇਲਾਕਾ ਕਿਹੜਾ ਹੈ? ਅਸੀਂ ਜ਼ਿਲ੍ਹਾ ਗੁਜਰਾਲਾ, ਤਹਿਸੀਲ ਵਜ਼ੀਰਾਬਾਦ ਅਤੇ ਥਾਣਾ ਅਲੀਪੁਰ ਚੱਠਾ 'ਚ ਰਹਿੰਦੇ ਹਾਂ। ਅੱਛਾ, ਮਾਸ਼ਾਅੱਲਾ। ਬਜ਼ੁਰਗੋ, ਉਮਰ ਕਿੰਨੀ ਜੇ? ਮੇਰੀ 70 ਸਾਲ ਉਮਰ ਹੋ ਗਈ। ਮਾਸ਼ਾਅੱਲਾ, ਅਤੇ ਡੇਅਰੀ ਫਾਰਮਿੰਗ ਦਾ ਕਿੰਨੇ ਸਾਲਾਂ ਦਾ ਤਜਰਬਾ ਜੇ? ਜੀ, ਅਸੀਂ ਕੋਈ 10 ਸਾਲ ਤੋਂ ਨਾ। 10 ਸਾਲ ਤੋਂ ਕਰਦੇ? 10 ਸਾਲ ਤੋਂ ਕੰਮ ਕਰ ਰਹੇ। ਅੱਛਾ, ਇਹ ਦੱਸੋ, 10 ਸਾਲਾਂ ਵਿੱਚ ਡੇਅਰੀ ਫਾਰਮ ਦੇ ਕੰਮ ਵਿੱਚ ਤੁਸੀਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਵੇਖੀਆਂ ਨੇ? ਸਭ ਤੋਂ ਮੇਨ ਮੁਸ਼ਕਲ ਤਾਂ ਹੁੰਦੀ ਹੈ ਜੀ, ਮਾਲ ਦੀ ਜ਼ਿੰਮੇਦਾਰੀ ਜੀ। ਜਿਹੜਾ ਬੰਦਾ ਇਹਦੀ ਜ਼ਿੰਮੇਦਾਰੀ ਪੂਰੀ ਕਰ ਲੈਂਦਾ ਨਾ, ਸਾਰੀਆਂ ਮੁਸ਼ਕਲਾਂ ਤੋਂ ਕਾਬੂ ਪਾ ਲੈਂਦਾ। ਵੈਰੀ ਗੁੱਡ। ਜ਼ਿੰਮੇਦਾਰੀ ਦੇ ਇਲਾਵਾ ਕੋਈ ਹੋਰ ਗਲਤੀ ਜਿਹੜੀ ਸਾਡੇ ਆਮ ਤੌਰ 'ਤੇ ਫਾਰਮਰ ਕਰ ਬਹਿੰਦੇ ਨੇ? ਅਸੀਂ ਸਭ ਤੋਂ ਮੇਨ ਗਲਤੀ ਤਾਂ ਹੁੰਦੀ ਹੈ ਕਿ ਜਿਹੜੀ ਮਾਲ ਲਈ ਅਸੀਂ ਜਗ੍ਹਾ ਸਾਫ਼ ਸੁਥਰੀ ਅਤੇ ਅੱਛੀ ਨਹੀਂ ਬਣਾ ਸਕਦੇ। ਠੀਕ, ਯਾਨੀ ਕਿ ਜਗ੍ਹਾ ਦਾ ਸਾਫ਼ ਸੁਥਰਾ ਹੋਣਾ, ਮਾਲ ਡੰਗਰ ਦਾ ਸਾਫ਼ ਸੁਥਰਾ ਹੋਣਾ ਬੜਾ ਜ਼ਰੂਰੀ ਹੈ। ਬਹੁਤ ਜ਼ਰੂਰੀ ਹੈ। ਠੀਕ ਹੈ। ਅੱਛਾ ਬਜ਼ੁਰਗੋ, 10 ਸਾਲਾਂ ਦੇ ਵਿੱਚ ਤੁਹਾਡਾ ਕੋਈ ਡੇਅਰੀ ਫਾਰਮ ਦੇ ਵਿੱਚ ਕੋਈ ਉਸ ਤਰ੍ਹਾਂ ਦਾ ਨੁਕਸਾਨ ਹੋਇਆ ਹੈ ਜਾਂ ਤੁਸੀਂ ਉਸ ਤਰ੍ਹਾਂ ਦੀ ਕੋਈ ਕਾਮਯਾਬੀ ਹਾਸਲ ਕੀਤੀ ਹੈ ਜਿਹੜੀ ਤੁਸੀਂ ਲੋਕਾਂ ਨੂੰ ਦੱਸੋ, ਤਾਂ ਕਿ ਲੋਕ ਵੀ ਤੁਹਾਡੀ ਰਹਿਨਮਾਈ ਤੁਹਾਡੇ ਤੋਂ ਹਾਸਲ ਕਰਨ ਅਤੇ ਉਹ ਵੀ ਉਹ ਕੰਮ ਕਰਨ ਜਿਹੜੇ ਤੁਸੀਂ ਕੀਤੇ? ਨੁਕਸਾਨ ਤਾਂ ਅਸੀਂ ਨਹੀਂ ਹੋਣ ਦਿੱਤਾ, ਮਾਸ਼ਾਅੱਲਾ, ਅੱਲਾ ਸਾਡੇ 'ਤੇ ਕਰਮ ਹੀ ਰੱਖਿਆ ਜੀ, ਅਤੇ ਕਾਮਯਾਬੀ ਸਾਡੀ ਬੜੀ ਹੋਈ ਹੈ। ਉਹ ਕਾਮਯਾਬੀ ਦੀ ਵਜ੍ਹਾ ਸਿਰਫ ਇਹ ਵੇ ਕਿ ਅਸੀਂ ਨਾ ਪੜ੍ਹੀ ਲਿਖੀ ਫੈਮਿਲੀ ਹੈ। ਠੀਕ, ਟੋਟਲ ਮਾਸ਼ਾਅੱਲਾ, ਅਤੇ ਪੜ੍ਹੇ ਲਿਖੇ ਤਰੀਕੇ ਨਾਲ ਹੀ ਅਸੀਂ ਮਾਲ ਨੂੰ ਸਾਂਭਨੇ ਹਾਂ। ਬੱਚੇ ਪੜ੍ਹੇ ਲਿਖੇ ਨੇ, ਮੁਲਾਜ਼ਮ ਨੇ, ਅਤੇ ਉਹ ਪੜ੍ਹੇ ਲਿਖੇ ਤਰੀਕੇ ਨਾਲ ਮਾਲ ਦਾ ਦਵਾ ਦਾਰੂ ਯੇ ਵੋ ਸਾਰਾ ਜਿਹੜਾ ਨਾ ਉਹ ਕਰਦੇ ਨੇ। ਅੱਛਾ, ਤੁਸੀਂ ਇਸ ਕੰਮ ਦੇ ਵਿੱਚ ਘਰ ਦੇ ਵਿੱਚ ਜ਼ਿੰਮੇਦਾਰ ਹੋ, ਬਾਕੀ ਤੁਹਾਡੇ ਬੱਚੇ ਕੋਈ ਪੜ੍ਹਦੇ ਪਏ ਨੇ, ਕੋਈ ਨੌਕਰੀਆਂ ਕਰਦੇ ਪਏ? 2 ਨੌਕਰੀ ਕਰਦੇ ਨੇ, ਪਰ 2 ਪੜ੍ਹਦੇ ਨੇ। ਠੀਕ ਹੋ ਗਿਆ। ਸਰ, ਤੁਸੀਂ 10 ਸਾਲ ਦੱਸੇ ਨੇ ਬਜ਼ੁਰਗੋ, 10 ਸਾਲ ਤੋਂ ਪਹਿਲੇ ਕਿਹੜਾ ਕੰਮ ਕਰਦੇ ਹੋ? 10 ਸਾਲ ਤੋਂ ਪਹਿਲੂ ਮੈਂ ਕੁਝ ਮੁਲਾਜ਼ਮ ਸਾਂ। ਅੱਛਾ, ਫੌਜ 'ਚ? ਮਾਸ਼ਾਅੱਲਾ। ਉਸ ਤੋਂ ਬਾਅਦ ਫਿਰ ਆ ਕੇ ਫੌਜ 'ਚੋਂ ਕੁਝ ਚਿਰ ਮੈਂ ਵਿੱਚ ਗੱਡੀ ਬਣਾਈ ਰੱਖੀ। ਠੀਕ ਹੈ। ਟਰਾਂਸਪੋਰਟ ਦਾ ਕੰਮ ਕੀਤਾ। ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਸ਼ੁਰੂ ਕਰ ਲਿਆ। ਇਸ ਕੰਮ 'ਚ ਤੁਸੀਂ ਕਿਉਂ ਆਏ, ਕੀ ਸੋਚਿਆ, ਕਿਹੜੀ ਗੱਲ ਨੇ ਤੁਹਾਨੂੰ ਮੁਤਾਸਰ ਕੀਤਾ ਤੁਸੀਂ ਇੱਧਰ ਆਏ? ਇਹਦੇ 'ਚ ਇੱਕ ਤਾਂ ਇੱਜ਼ਤ ਬੜੀ ਹੈ। ਸਹੀ ਹੈ, ਟਰਾਂਸਪੋਰਟ 'ਚ ਇੱਜ਼ਤ ਬੋਏ ਨੇ। ਠੀਕ ਹੈ। ਅਤੇ ਦੂਜਾ ਇਹ ਸਾਡਾ ਮਾਦਰੀ ਕਾਰੋਬਾਰ। ਠੀਕ ਹੋ ਗਿਆ। ਬਾਪ ਪਿਓ ਦਾਦੇ ਪੜਦਾਦੇ ਤੋਂ ਅਸੀਂ ਜ਼ਿਮੀਂਦਾਰਾਂ ਜ਼ਿਮੀਂਦਾਰੀ ਕਰਦੇ ਲੱਗੇ। ਸਹੀ ਹੋ ਗਿਆ। ਤੁਸੀਂ ਆਪੀ ਤਾਂ ਨਹੀਂ ਕੰਮ ਕਰਦੇ ਹੋਵੋਗੇ, ਮੁਲਾਜ਼ਮਾਂ ਕੋਲੋਂ ਕੰਮ ਕਰਾਉਂਦੇ ਹੋਵੋਗੇ? ਮੁਲਾਜ਼ਮ ਹੀ ਕਰਦੇ ਨੇ। ਅਤੇ ਕੀ ਤੁਸੀਂ ਸਮਝਦੇ ਹੋ ਕਿ ਮੁਲਾਜ਼ਮ ਕੋਲੋਂ ਕੰਮ ਕਰਾ ਕੇ ਤਾਂ ਇਹ ਕੰਮ ਸਹੀ ਚੱਲ ਸਕਦਾ ਜਾਂ ਆਪ ਉੱਤੇ ਹੋਣਾ ਜਾਂ ਆਪ ਨਾਲ ਕਰਨਾ ਬਿਹਤਰ ਹੈ? ਹਾਂ, ਜਿਹੜਾ ਬੰਦਾ ਨਾਲ ਕਰ ਸਕਦਾ ਉਹ ਤਾਂ ਬੜਾ ਹੀ ਬਿਹਤਰ ਹੈ। ਠੀਕ ਹੈ। ਲੇਕਿਨ ਜਿਹੜਾ ਨਾਲ ਨਹੀਂ ਕਰ ਸਕਦਾ ਉਹਦਾ ਕੋਲ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੋ ਗਿਆ। ਮਤਲਬ ਇੱਕ ਡੰਗਰ ਨੂੰ ਵੰਡਾ ਹੀ ਨਹੀਂ ਪੂਰਾ ਪੈਂਦਾ। ਮੁਲਾਜ਼ਮ ਨੂੰ ਦੱਸੀਦਾ ਬਈ ਇਹ ਮੱਝ ਨੂੰ ਇੰਨਾ ਵੰਡਾ ਪਾਉਣਾ ਸੀ ਅਤੇ ਤੂੰ ਤਾਂ ਘੱਟ ਪਾਇਆ ਜਾਂ ਤੂੰ ਜ਼ਿਆਦਾ ਪਾ ਲਿਆ। ਇਸ ਜਾ ਨੂੰ ਦੁੱਧ ਇੰਨਾ ਛੱਡਣਾ ਸੀ ਅਤੇ ਇਹਨੂੰ ਦੁੱਧ ਥੋੜ੍ਹਾ ਛੱਡੀ ਦਿੱਤਾ। 10 ਸਾਲ ਪਹਿਲੇ ਕਿੰਨੇ ਜਾਨਵਰਾਂ ਤੋਂ ਕੰਮ ਸ਼ੁਰੂ ਕੀਤਾ ਹਜੇ ਅਤੇ ਹੁਣ ਮਾਸ਼ਾਅੱਲਾ ਕਿੰਨੇ ਨੇ? ਅਸੀਂ 2 ਜਾਨਵਰਾਂ ਤੋਂ ਕੰਮ ਸ਼ੁਰੂ ਕੀਤਾ ਸੀ ਅਤੇ ਹੁਣ ਕੋਈ ਸਾਡੇ ਕੋਲ 35 ਜਾਨਵਰ। ਮਾਸ਼ਾਅੱਲਾ, ਛੋਟੇ ਵੱਡੇ ਜਾ ਸਾਰੇ ਪਾ ਗਏ? ਸਾਰੇ ਪਾ ਗਏ। ਠੀਕ ਹੋ ਗਿਆ। ਕਿਹੜੀ ਨਸਲ ਦੀਆਂ ਮੱਝਾਂ ਲਈਆਂ ਹਜੇ ਅਤੇ ਹੁਣ ਤੁਹਾਡੇ ਕੋਲ ਕਿਹੜੀ ਨਸਲ ਦੀਆਂ ਮੱਝਾਂ ਜ਼ਿਆਦਾ ਨੇ? ਤਾਂ ਸਾਡੇ ਕੋਲ ਘਰ ਦੀਆਂ 2 ਮੱਝਾਂ ਸਨ। ਠੀਕ ਹੈ। ਆਪਣੀ ਜਿਹੜੀ ਬਾਪ ਦਾਦਾ ਤੋਂ ਆਉਂਦੀਆਂ ਸਨ? ਆਉਂਦੀਆਂ ਸਨ ਪਈਆਂ। ਠੀਕ ਹੈ। ਅੱਗੋਂ ਫਿਰ ਸਾਡੇ ਕੋਲ ਮੱਝਾਂ ਆਈਆਂ ਨੇ ਲੁੱਡਣ ਇੱਚੀਆਂ, ਅਸੀਂ ਮੁੱਲ ਲੈਂਦੇ ਰਹੇ। ਜਿਹਨੂੰ ਨੀਲੀ ਬਾਰ ਕਹਿੰਦੇ ਨੇ? ਨੀਲੀ ਬਾਰ। ਸਹੀ ਹੈ। ਉਹ ਮੱਝਾਂ ਅਸੀਂ ਲੈਂਦੇ ਰਹੇ।
ਤੇ ਘਰ ਦੀਆਂ ਮੱਝਾਂ ਦੀ ਵੀ ਨਸਲ ਅੱਗੇ ਚਲਾਈ ਜੇ ਹਾਂ ਚਲਾਈ ਰਿਜ਼ਲਟ ਕਿਹਦਾ ਬਿਹਤਰ ਪਾਇਆ ਜੇ ਨੀਲੀ ਬਾਰ ਦਾ ਜਾਂ ਘਰ ਦੀਆਂ ਮੱਝਾਂ ਦਾ ਸਾਡੇ ਦੇ ਤੇ ਦੋਵੇਂ ਜਿਹੜੀਆਂ ਇੱਕ ਸਾਡੀ ਘਰ ਦੀਆਂ ਸਨ ਨਾ ਠੀਕ ਹੈ ਉਹ ਨੀਲੀ ਬਾਰ ਵਾਲੀਆਂ ਦੇ ਬਰਾਬਰ ਚੱਲ ਰਹੀਆਂ ਨੇ ਕਿਉਂਕਿ ਅਸੀਂ ਖੁਰਾਕ ਇਸ ਹਿਸਾਬ ਤੇ ਦੇ ਖੁਰਾਕ ਦੀ ਵੀ ਗੱਲ ਕਰਾਂਗੇ ਪਹਿਲੇ ਦੱਸੋਗੇ ਤੁਹਾਡੇ ਕੋਲ ਜ਼ਿਆਦਾ ਤੋਂ ਜ਼ਿਆਦਾ ਦੁੱਧ ਇੱਕ ਮੱਝ ਨੇ ਕਿੰਨਾ ਦਿੱਤਾ ਹੋਏ 16 ਕਿਲੋ 16 ਕਿਲੋ ਇਸ ਉੱਤੇ ਨਹੀਂ ਗਈ ਨਹੀਂ ਆਮ ਰੂਟੀਨ ਦਾ ਦੁੱਧ ਇਹ ਦੋਵਾਂ ਟਾਈਮਾਂ ਦਾ ਦੱਸ ਰਹੇ ਹੋ ਦੋਵਾਂ ਟਾਈਮਾਂ ਦਾ ਆਮ ਰੂਟੀਨ ਮੈਂ ਕਹਿੰਦਾ ਪਿਆ ਕਿ ਅਗਰ ਮੱਝ ਸਜਰੀ ਹੈ ਤਾਜ਼ੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਉਹ ਦੁੱਧ ਕਿੰਨਾ ਕੁ ਦੇ ਜਾਂਦੀ ਹੈ ਅਗਰ ਉਹਨੂੰ ਅਸੀਂ ਪੂਰਾ ਸਾਂਭ ਵੱਖਰੀ ਤੌਰ ਤੇ ਕਰੀਏ ਨੇ ਕਲਾਦਾ ਕਰਕੇ ਜੀ ਉਹ 20 ਕਿਲੋ ਤੱਕ ਵੀ ਅੱਪੜਦੀ ਹੈ ਤੇ ਕੁਝ ਲੋਕ ਕਹਿੰਦੇ ਨੇ ਕਿ 25 ਤੱਕ ਜਾਂਦੀਆਂ ਨੇ ਤੁਹਾਡਾ ਕੀ ਕਹਿਣਾ ਹਾਂ ਸ਼ਾਇਦ ਕੋਈ ਜਾਂਦੀ ਹੋਵੇ ਦੀ 12 ਲੇਕਿਨ ਤੁਹਾਡਾ ਤਜਰਬਾ 20 ਦਾ ਹੈ ਸਾਡਾ 20 ਦਾ ਬਜ਼ੁਰਗੋ 20 ਕਿਲੋ ਦੁੱਧ ਮੱਝ ਕੋਲ ਲੈਣਾ ਹੈ ਉਹਦੀ ਕਿਸ ਤਰ੍ਹਾਂ ਸੇਵਾ ਕਰੀਏ ਕੀ ਉਹਨੂੰ ਪਾਈਏ ਖੁਰਾਕ ਦੀ ਤੁਸੀਂ ਗੱਲ ਕੀਤੀ ਹੈ ਤਾਂ ਕਿ ਉਹ 20 ਕਿਲੋ ਦੁੱਧ ਸਾਨੂੰ ਦੇ ਜੀ ਅਸੀਂ ਵੰਡਾ ਪਾਨੇ ਆ 2 ਕਿਸਮ ਦਾ ਠੀਕ ਹੈ ਕਣਕ ਇੱਕ ਫੈਕਟਰੀ ਦਾ ਆਸਟ੍ਰੇਲੀਅਨ ਵੰਡਾ ਸਹੀ ਹੈ ਉਸ ਤੋਂ ਇਲਾਵਾ ਅਸੀਂ ਗਰਮੀਆਂ 'ਚ ਤੇਲ ਦਿੰਦੇ ਹਾਂ ਠੀਕ ਹੈ ਤੇਲ ਕਿਹੜਾ ਸਰੋਂ ਦਾ ਅੱਛਾ ਤੇ ਗਰਮ ਸਰਦੀਆਂ 'ਚ ਘਿਓ ਦਿੰਦੇ ਹਾਂ ਠੀਕ ਹੈ ਮੱਝਾਂ ਸਹੀ ਹੋ ਗਿਆ ਘਿਓ ਜਿਹੜਾ ਵੇ ਉਹ ਡਾਲਡਾ ਦਿੰਦੇ ਜਾਂ ਦੇਸੀ ਡਾਲਡਾ ਦੇਸੀ ਦੇਈ ਦਾ ਜਦੋਂ ਤਿਆਰ ਹੁੰਦੀਆਂ ਠੀਕ ਹੈ ਕਿੰਨਾ ਕਿੰਨਾ ਦਿੰਦੇ ਹੋ ਫੀ ਮੱਝ ਇਹ ਰੋਜ਼ਾਨਾ ਪਾ ਤੋਂ ਵੱਧ ਨਹੀਂ ਦਿੰਦੇ ਤੇ ਕਦੋਂ ਦਿੰਦੇ ਹੋ ਸ਼ਾਮ ਨੂੰ ਜਾਂ ਸਵੇਰ ਸਵੇਰ ਸ਼ਾਮ ਨੂੰ ਜਦੋਂ ਪੱਠੇ ਖਾ ਲੈਣੇ ਨੇ ਪਿੱਛੇ ਬਣਨ ਲੱਗਿਆ ਨਹੀਂ ਬੰਦੇ ਤੇ ਸੀ ਹੈ ਨਹੀਂ ਮਾਲ ਸਾਡਾ ਖੁੱਲਾ ਰਹਿ ਜਾਵੇ ਠੀਕ ਹੋ ਗਿਆ ਇਹਦਾ ਫਾਇਦਾ ਕੀ ਹੁੰਦਾ ਘਿਓ ਦਾ ਜੀ ਘਿਓ ਜਿਹੜਾ ਤੁਸੀਂ ਸਰਦੀਆਂ ਗਰਮੀਆਂ ਦਿੰਦੇ ਹੋ ਤੇਲ ਦਈਏ ਜੀ ਜਿੰਨਾ ਤੱਕ ਜਾਨਵਰ ਦਾ ਮੇਦਾ ਤਾਜ਼ਾ ਰਵੇ ਤੇ ਤਰ ਰਵੇ ਦਾ ਜੀ ਜਾਨਵਰ ਬਿਮਾਰ ਨਹੀਂ ਸਹੀ ਹੋ ਗਿਆ ਇਹ ਸਾਡੇ ਡਾਕਟਰ ਨੇ ਸਾਨੂੰ ਪੱਕੀ ਗੱਲ ਦੱਸੀ ਸੀ ਕਿ ਜਦੋਂ ਤੁਹਾਡੇ ਜਾਨਵਰ ਦਾ ਮੇਦਾ ਸੁੱਕ ਜਾ ਸੁੱਕੇਦਾ ਨਾ ਉਦੋਂ ਡੰਗਰ ਬਿਮਾਰ ਹੋ ਗਏ ਤੁਸੀਂ ਉਹਦਾ ਮੇਦਾ ਸੁੱਕਣ ਨਹੀਂ ਦਿੰਦੇ ਨਹੀਂ ਦਿੰਦੇ ਔਰ ਜਾਨਵਰ ਤੁਹਾਨੂੰ ਨੁਕਸਾਨ ਨਹੀਂ ਦਿੰਦਾ ਜ਼ਬਰਦਸਤ ਕਿਹਾ ਤੁਸੀਂ ਪਿਆਰੀ ਬਾਤ ਦੱਸੀ ਹੈ ਅੱਛਾ ਦੱਸਿਓ ਕਿ ਤੁਹਾਡੀ ਨਜ਼ਰ 'ਚ ਬਿਹਤਰੀਨ ਵੰਡਾ ਇਹ ਹੀ ਹੈ ਜਾਂ ਕਿਸੇ ਹੋਰ ਨੂੰ ਵੀ ਬਿਹਤਰੀਨ ਵੰਡਾ ਪਾਇਆ ਤੁਸੀਂ ਦੱਸਿਆ ਨਾ ਕਿ ਕਣਕ ਦਿੰਦੇ ਹਾਂ ਨਾਲ ਅਸੀਂ ਇੱਕ ਬਣਿਆ ਹੋਇਆ ਵੰਡਾ ਦਿੰਦੇ ਹਾਂ ਆਸਟ੍ਰੇਲੀਅਨ ਬਿਹਤਰੀਨ ਵੰਡਾ ਤੁਸੀਂ ਕਿਹਨੂੰ ਕਹੋਗੇ ਕਣਕ ਤੋਂ ਵੱਧ ਤੇ ਕੋਈ ਵੰਡਾ ਵੀ ਬਿਲਕੁਲ ਸਹੀ ਕਹਿ ਰਹੇ ਹੋ ਲੇਕਿਨ ਆਸਟ੍ਰੇਲੀਅਨ ਵੰਡੇ 'ਚ ਇੱਕ ਫਾਇਦਾ ਸਾਨੂੰ ਆਇਆ ਲੋਕਾਂ ਦਾ ਨਹੀਂ ਪਤਾ ਜੀ ਕਿ ਸਾਡੀ ਕੋਈ ਮੱਝ ਵੀ ਸੂਣ ਤੋਂ ਬਾਅਦ 1 ਮਹੀਨੇ ਦੇ ਅੰਦਰ ਅੰਦਰ ਐਸੀ ਨਹੀਂ ਕਿ ਜਿਹੜੀ ਅਗਲੇ ਦੁੱਧ ਨਾ ਹੋ ਗਈ ਬੜੀ ਜ਼ਬਰਦਸਤ ਗੱਲ ਕੀਤੀ ਤੁਸੀਂ ਕਿਆ ਬਾਤ ਹੈ ਇਸ ਤੋਂ ਇਲਾਵਾ ਉਹਦਾ ਕੋਈ ਫਰਕ ਵੀ ਨਹੀਂ ਯਾਨੀ ਕੋਈ ਸਾਈਡ ਇਫੈਕਟ ਜਿਹੜੇ ਹੁੰਦੇ ਨਹੀਂ ਕੋਈ ਸਾਈਡ ਇਫੈਕਟ ਅੱਛਾ ਤੁਸੀਂ ਸਾਇਲਜ ਵੀ ਬਣਾਇਆ ਔਰ ਅਸੀਂ ਇਹ ਗੁਜਰਾਂਵਾਲਾ ਔਰ ਹਾਫਜ਼ਾਬਾਦ ਦੇ ਦਰਮਿਆਨੀ ਇਲਾਕੇ 'ਚ ਬੈਠੇ ਹਾਂ ਅਸੀਂ ਵੇਖਨੇ ਬੈਠੇ ਸਾਇਲਜ ਦੇ ਵਾਲਾ ਟ੍ਰੈਂਡ ਜ਼ਿਆਦਾ ਹੈ ਕੀ ਵਜ੍ਹਾ ਹੈ ਕਿ ਲੋਕ ਸਾਇਲਜ ਬਣਾਉਂਦੇ ਨੇ ਉਹਦੇ 'ਚ ਨਾ ਟਾਈਮ ਦੀ ਤੇ ਮੁਲਾਜ਼ਮ ਦੀ ਬੜੀ ਬਚਤ ਹੈ ਜ਼ਬਰਦਸਤ ਕਿਸ ਤਰ੍ਹਾਂ ਜ਼ਰਾ ਦੱਸਿਓ ਉਹ ਇਸ ਤਰ੍ਹਾਂ ਕਿ ਸਵੇਰ ਸਵੇਰ ਅਸੀਂ ਨਾ ਸਾਇਲਜ ਤੇ ਤੂੜੀ ਰਲਾ ਕੇ ਪਾ ਦਿੱਤੀ ਹੈ ਠੀਕ ਹੈ ਮੁਲਾਜ਼ਮ ਆਜ਼ਾਦ ਹੋ ਗਿਆ ਉਹ 1-2-3 ਵਜੇ ਤੱਕ ਬੜੇ ਆਰਾਮ ਨਾਲ ਆਸਨ ਤਰੀਕੇ ਨਾਲ ਪੱਠੇ ਬਣਾ ਕੇ ਤੇ ਰੱਖ ਲੈਦਾ ਪਿਛਲੇ ਟਾਈਮ ਅਸੀਂ ਪੱਠੇ ਪਾ ਦਿਆ ਬਜ਼ੁਰਗੋ ਤੁਸੀਂ ਆਪਣੇ ਜਾਨਵਰਾਂ ਦੇ ਰੱਖਣ ਵਾਸਤੇ ਪੋਰਸ਼ਨ ਬਣਾਏ ਨੇ ਹਾਂ ਜਿਹਨੇ ਉਹਨਾਂ ਦੇ ਹਿੱਸੇ ਬਣਾਏ ਨੇ ਔਰ ਉਹਨਾਂ ਨੂੰ ਖੁੱਲਾ ਛੱਡਦੇ ਹੋ ਖੁੱਲਾ ਛੱਡਦੇ ਅਗਰ ਅਸੀਂ ਜਾਨਵਰਾਂ ਦੇ ਪੋਰਸ਼ਨ ਬਣਾ ਦਈਏ ਉਹ ਬਿਹਤਰ ਰਹਿੰਦਾ ਹੈ ਜਾਂ ਉਹਨਾਂ ਨੂੰ ਬੰਨ ਕੇ ਸਾਰਾ ਕੁਝ ਕਰੀਏ ਉਹ ਬਿਹਤਰ ਰਹਿੰਦਾ ਬੰਨ ਕੇ ਨਹੀਂ ਬਿਹਤਰ ਰਹੇਗਾ ਇੱਕ ਗੱਲ ਹੋਰ ਕਲੀਅਰ ਕਰਿਓ ਕਿ ਜਦੋਂ ਅਸੀਂ ਉਹਨਾਂ ਨੂੰ ਖੁੱਲਾ ਛੱਡ ਦਿੰਦੇ ਹਾਂ ਤੇ ਮੁਲਾਜ਼ਮ ਘੱਟ ਵੀ ਹੁੰਦਾ ਕੰਮ ਚੱਲ ਜਾਂਦਾ ਬੜਾ ਫਾਇਦਾ ਹੀ ਮੁਲਾਜ਼ਮਾਂ ਦਾ ਅੱਛਾ ਨਹੀਂ ਤੇ ਜੇ ਇਹਨੇ ਮਾਲ ਨੂੰ ਤੇ ਪਾਣੀ ਖੋਲਣਾ ਬੰਨਣਾ ਡਾਣਾ ਨਵਾਣਾ 6 ਘੰਟੇ ਤੇ ਦਿਹਾੜੀ 'ਚ ਮੁਲਾਜ਼ਮ ਸਿਰਫ ਇਹ ਕੰਮ ਕਰੇ ਬਿਲਕੁਲ ਸਹੀ ਹੈ ਹੁਣ ਤੁਹਾਡੇ 35 ਜਾਨਵਰਾਂ ਦੇ ਕਿੰਨੇ ਮੁਲਾਜ਼ਮ ਨੇ 1 ਔਰ ਅਗਰ ਬੱਜੇ ਹੋਣ ਤੇ ਫਿਰ ਕਿੰਨੇ ਚਾਹੀਦੇ ਹਨ 1 ਬੜਾ ਵੀ ਥੋੜੇ ਹੁੰਦੇ ਤੇ 2 ਨਹੀਂ ਤੇ 3 ਤਾਂ ਜ਼ਰੂਰੀ ਸੀ ਠੀਕ ਹੋ ਗਿਆ ਯਾਨੀ 35 ਤੁਸੀਂ ਇੱਕ ਮੁਲਾਜ਼ਮ ਕੋ ਕੰਮ ਲੈ ਰਹੇ ਹੋ ਔਰ ਉਹ ਵੀ ਆ ਤੁਹਾਡੇ ਸਾਹਮਣੇ ਲਗਾ ਫਿਰਦਾ ਨਾਤਾ ਤੋਤਾ ਵੇਲ ਕਿਆ ਬਾਤ ਹੈ ਜਾਨਵਰਾਂ ਨੂੰ ਖੋਲ ਕੇ ਰੱਖਣ 'ਚ ਕੋਈ ਨੁਕਸਾਨ ਤੇ ਨਹੀਂ ਨਹੀਂ ਕੋਈ ਨੁਕਸਾਨ ਆਪਸ 'ਚ ਭਿੜਾਂ ਨਹੀਂ ਆ ਪੂਛਣਾ ਤਰੋੜ ਲੈਣ ਭਿੜਦੇ ਹੈ ਹੀ ਨਹੀਂ 35 ਜਾਨਵਰਾਂ ਵਾਸਤੇ ਤੁਸੀਂ ਕਿੰਨਾ ਚਾਰਾ ਯਾਨੀ ਤੂੜੀ ਔਰ ਕਿੰਨਾ ਸਾਇਲਜ ਬਣਾ ਕੇ ਰੱਖ ਲੈਂਦੇ ਹੋ ਪੂਰੇ 6 ਮਹੀਨੇ ਦਾ ਜਾਂ ਸਾਲ ਦਾ ਇਹ ਸਾਲ ਲਈ ਅਸੀਂ 30 ਟਰਾਲੀਆਂ ਤੂੜੀ ਜੀ 5 ਪੈਣੀਆਂ ਅਸਾਂ ਜਵਾਰ ਬੀਜੀ ਹੈ ਮਾਸ਼ਾਅੱਲਾ ਤੇ 33 ਟਨ ਸਾਇਲਜ ਮੰਗਵਾਏ ਆ ਠੀਕ ਹੈ 33 ਟਨ 33 ਟਨ ਸਹੀ ਹੈ 33 ਟਨ ਕਾਫੀ ਹੋਏਗਾ ਜਾਨਵਰਾਂ ਨੂੰ ਗੈਸ ਬਦਹਜ਼ਮੀ ਦੀ ਸ਼ਿਕਾਇਤ ਵੀ ਸਾਹਮਣੇ ਆਉਂਦੀ ਹੈ ਅੱਛਾ ਮੱਝਾਂ ਕੋ ਸੁਣਿਆ ਚਰਬੀ ਫਟ ਜਾਂਦੀਆਂ ਨੇ ਇਹਦੇ ਨਾਲ ਕੋਈ ਨੀ ਐਸੀ ਗੱਲ ਕੋਈ ਐਸੀ ਗੱਲ ਨਹੀਂ ਇਹ ਤੇ ਲੋਕ ਕੋਲੋਂ ਐਵੇਂ ਕਹਾਣੀਆਂ ਬਣਾਉਂਦੇ ਰਹਿੰਦੇ ਸਹੀ ਹੈ ਅੱਛਾ ਸਾਇਲਜ ਦਾ ਖਰਚਾ ਵੱਧ ਆਉਂਦਾ ਜਾਂ ਸਬਜ਼ ਚਾਰੇ ਦਾ ਖਰਚਾ ਵੱਧ ਆਉਂਦਾ ਸਬਜ਼ ਚਾਰੇ ਦਾ
साइलेज कहते ने कि एक मुतवाजन गजा है जी जानवर की गजाई जरूरियत पूरा कर दी है, क्या गल दुरुस्त है? हूँ कि चीज शामिल होनी चाहिए है, क्योंकि साइलेज असं वाधा घाटा भी कर सकते हैं, कि चीज शामिल होए तो फिर वह गजाई जरूरियत पूरी कर देने तूड़ी और बस ठीक है ना, अगर जी तूड़ी हिसाब से पाओ। अच्छा यानी साइलेज के नाल तूड़ी मिला के, तूड़ी मिला तूड़ी तो अलावा तो पा ही नहीं सकते, ठीक हो गया। जिमें जिनी किस्म का साइलेज है ना वो पाना तूड़ी ना ही। अच्छा बजुर्गो थोड़े को कोई देसी इलाज भी है ने? हाँ, जेडे छोटे मोटे जानवर बीमार हो जाता है तुसी आप ही इलाज कर लेंगे हो? हाँ मसलन मैं थोड़ा पूछना कि अगर किसी जानवर नू साड़ू हो जाता है उहदे थन खराब हो जाता है, मेन चीज ही थन है ते थन तो बगैर तो मज कुछ भी नहीं, ओहदा फिर की इलाज करिए? ओहदा असी ते थूम जी ते मक्खन काली मिर्च, अगर थूम ते मक्खन ना नहीं सही हो रहा जी, काली मिर्च काला जीरा ठीक है ते पक्का घ्यो, घ्यो डालडा ना ना देसी घ्यो ताए या घ्यो मक्खन नहीं जी, ताए ठीक है एयर ला के पा पा तीन चीजा ला के ओदियां तीन खुराका कर लेने ठीक है, तीन दिन देने इंशाल्लाह ठीक हो। बुजुर्गो बहुत शुक्रिया, तुहाडे कोल होर भी कोई देसी इलाज है ने? हां जी होर ते जटके टोटके तो असीं बड़े ही करते रहिंदे असीं, तुहाडे कोल टोटके जिहड़े ने ओह दूसरी वीडियो च पुछांगे। बहुत शुक्रिया, जज़ाकअल्लाह, अस्सलामु अलैकुम। वालेकुम।